इदा फिर खुजे खजे खाई जाते हो। कट दो वट दो मुर्गियां पट्ठे पा दो। साडी मझ फो मर गई सी ना, अम्मी जान तरबूज ते खरबूज लेके आए सी, चंद निकले ने रोटी एवं भेजती। आ हुंदियां इलॉजिकल गल्लां ਜਿਹੜੀਆਂ ਸਾਡੇ ਪਿੰਡ ਦਾ ਸ਼ੋਦਾ ਇੱਕ ਕਮਲਾ ਕਰਦਾ ਹੁੰਦਾ ਸੀ। ਮੈਂ ਤੇ ਚੰਗੀਆਂ ਭਲੀਆਂ ਲੌਜੀਕਲ ਗੱਲਾਂ ਕਰਦੀਆਂ, ਜੇ ਤੈਨੂੰ ਸਮਝ ਨਹੀਂ ਆਉਂਦੀਆਂ ਫਿਰ ਮੈਨੂੰ ਲੱਗਦਾ ਸਾਡੇ ਪਿੰਡ ਦਾ ਕਮਲਾ ਤੂੰ ਹੀ ਆ। ਇਤਨੀ ਅਮੀਰ ਹੋ ਕੇ ਵੀ ਕੈਪਕਟ ਪ੍ਰੋ ਯੂਜ਼ ਕਰਤੀ। ਹਾ ਹਾ ਅੱਛਾ ਅੱਛਾ, ਇਸ ਵਾਟਰਮਾਰਕ ਦੀ ਗੱਲ ਕਰ ਰਿਹਾ ਜਿਹੜਾ ਵੀਡੀਓ ਤੇ ਆ ਰਿਹਾ ਹੁੰਦਾ। ਹਾਂ ਗਰੀਬ ਤਰੀਨ ਮੁਲਕ ਦੀ ਆਵਾਮ ਤੇ ਸ਼ੌਕ ਯੂਕੇ ਵਾਲੇ ਪਾਲੇ ਹੋਏ ਮਰਜ਼ੀ ਆ ਫਿਰ ਡੂਡ ਚੌਧਰੀ। ਉਹ ਸ਼ੋਦਾ ਵਾਟਰਮਾਰਕ ਤੈਨੂੰ ਕੀ ਕਹਿੰਦਾ? ਕੀ ਤੈਨੂੰ ਗਾਲਾਂ ਕੱਢਦਾ? ਤੇਰੀ ਕਮੇਟੀ ਲੈ ਕੇ ਨੱਸ ਕੇ ਰੋਟੀ ਖਾਣ ਲੱਗੇ ਤੇਰਾ ਹੱਥ ਫੜ ਲੈਂਦਾ ਕਿ ਪਹਿਲੇ ਮੇਰੇ ਮੂੰਹ ਚ ਪਾ। ਕੁਛ ਵੀ ਤਾਂ ਨਹੀਂ ਕਹਿੰਦਾ, ਫਿਰ ਚੁੱਪ ਕਰਕੇ ਦੇਖੀ ਜਾ, ਜਾਂ ਨਹੀਂ ਦੇਖੋ ਤਾਂ ਅੱਖਾਂ ਡੋਨੇਟ ਕਰਦੇ ਕੋਈ ਹੋਰ ਦੇਖ ਲੇਗਾ। ਨਾਲੇ ਤੂੰ ਮੈਨੂੰ ਵੀਡੀਓ ਬਣਾਉਣ ਦੇ ਪੈਸੇ ਦਿੰਦਾ ਜਿਹੜੀ ਇੰਨੀ ਡਿਮਾਂਡਸ ਰੱਖੀਆਂ ਹੋਈਆਂ। ਨਾ ਗੁੱਸੇ ਨਹੀਂ ਹੋਣਾ, ਮਜ਼ਾਕ ਕਰ ਰਹੀ ਆ ਭਰਾਵਾ। ਗੱਲ ਸੁਣ ਮੇਰੀ, ਅਸੀਂ ਹੁੰਦੇ ਆ ਅਰਾਈ, ਅਸੀਂ ਸਿਰਫ ਉੱਥੇ ਪੈਸਾ ਲਾਈਦਾ ਜਿੱਥੇ ਸਾਨੂੰ ਫਾਇਦਾ ਨਜ਼ਰ ਆਉਂਦਾ। ਹੁਣ ਦੇਖ ਨਾ, ਜਿੱਦਾਂ ਕਿ ਅਸੀਂ ਕਿਸੇ ਨੂੰ ਪੈਸੇ ਦੇ ਦਈਏ ਕਿ ਤੇਰੇ ਹੱਥ ਬਣ ਕੇ ਨੱਸ ਜਾਵੇ ਤਾਂ ਕਿ ਅੱਗੇ ਤੋਂ ਤੂੰ ਇਦਾਂ ਦੀ ਖੱਚ ਮਾਰਨਾ ਵੀ ਚਾਹੇ ਤਾਂ ਨਾ ਮਾਰ ਸਕੇ, ਪਰ ਅਸੀਂ ਇਹਦੇ ਪੈਸੇ ਵੀ ਕਿਉਂ ਦਈਏ? ਇੰਨੇ ਫਾਲਤੂ ਥੋੜੀ ਆਏ ਹੋਏ। ਤੇ ਰਹੀ ਗੱਲ ਕੈਪਕਟ ਤੇ ਵਾਟਰਮਾਰਕ ਦੀ, ਉਹ ਸ਼ੋਦਾ ਹਜੇ ਆਪਣੇ ਨੂੰ ਕੁਛ ਨਹੀਂ ਕਹਿ ਰਿਹਾ ਤੇ ਬਾਏ ਤਾਂ ਤੁਹਾਡੇ ਨਾਲ ਪ੍ਰੋਮਿਸ ਆ ਕਿ ਜਿੱਦਨ ਉਹਨੇ ਤੁਹਾਡੇ ਜਾਂ ਮੇਰੇ ਪਹਿਲੀ ਚੁੰਡੀ ਵੱਢੀ ਨਾ ਤੇ ਆਪਾਂ ਕੈਪਕਟ ਪ੍ਰੋ ਖਰੀਦ ਕੇ ਉਹਦਾ ਕੰਮ ਹੀ ਤਮਾਮ ਕਰ ਦੇਣਾ। ਖੁਸ਼ ਪੈਸੇ ਕੇ ਸਾਥ ਡਰੈਸਿੰਗ ਸੈਂਸ ਨਹੀਂ ਆਤਾ। ਹਾਂ ਤੇਰੇ ਨਾਲ ਇਦਾਂ ਹੋਇਆ, ਪਰ ਸਭ ਦਾ ਇਦਾਂ ਥੋੜੀ ਹੁੰਦਾ। ਤੂੰ ਸਾਨੂੰ ਵੀ ਤਾਂ ਦੇਖ ਸਕਦੀ ਆ ਨਾ, ਸਾਡੇ ਕੋਲ ਦੋਨੋਂ ਚੀਜ਼ਾਂ ਹੈਗੀਆਂ ਅਲਹਮਦੁਲਿਲਾ। ਬਈ ਹੱਦ ਆ ਵੈਸੇ, ਪਾਕਿਸਤਾਨੀ ਆਵਾਮ ਕਿੱਦਾਂ ਸਾੜ ਕਰਦੀ ਆ। ਖੋਟੇ ਸਿੱਕਿਆ ਪਰ ਹੈਗੇ ਤਾਂ ਆਪਣੇ ਹੀ ਆ। ਚਲੋ ਕੱਢੀ। ਹੁਣ ਮੈਨੂੰ ਕਮੈਂਟ ਦੇ ਵਿੱਚ ਇਹ ਦੱਸੋ ਕਿ ਕਿਸ ਕਮੈਂਟ ਨੂੰ ਅੱਛਾ ਰਿਪਲਾਈ ਮਿਲਿਆ, 1 2 ਔਰ 3। ਆਪਣੇ ਸਾੜ ਚ ਇਹ ਨਾ ਕਹਿ ਦਿਓ ਕਿ ਕਿਸੇ ਨੂੰ ਵੀ ਨਹੀਂ। ਮੈਂ ਨਾ ਤੁਹਾਨੂੰ ਜ਼ਰੂਰਤ ਤੋਂ ਜ਼ਿਆਦਾ ਜਾਣ ਗਈ ਆ। ਬਾਕੀ ਹੱਸਦੇ ਰਹੋ, ਵਸਦੇ ਰਹੋ ਤੇ ਟਸਦੇ ਰਹੋ। ਬਾਏ ਬਾਏ ਭਾਇਆ। ਕਿੱਦਾਂ ਫਿਰ ਅਜੇ